अस्सलामुअलैकुम ਤੁਹਾਡੀ ਕੀ ਹਾਲ ਚਾਲ ਨੇ ठीक ठाक 2026 25 ਤਰੀਕ ਦੀ ਭਰਾ ਦੀ ਵੀਡੀਓ ਬਈ ਨਵਾਂ ਸਕਰੰਟਡ 16 ਬੱਚੇ ਲੈ ਕੇ ਹਾਜ਼ਰ ਹਾਂ। ਲੋਕੇਸ਼ਨ ਸਾਡੀ ਕਸੂਰ ਦੀ ਕਾਰਗੋਵਾਲ ਪਾਕਿਸਤਾਨ। ਰੇਟ ਭਰਾ ਦੀ ਬਿਲਕੁਲ ਮੁਨਾਸਿਬ 1100 ਰੁਪਏ ਪਰ ਨੌ ਭਰਾ ਦੀ ਸ਼ੌਪ ਕਰ ਲਓ। ਜੈਸ ਕਿਸੇ ਭਰਾ ਦੀ ਸਮਝ ਚਾਹੁੰਦੇ ਹੋ ਵੀ ਰਾਬਤਾ ਕਰਨਾ। ਮਸਲਾ ਗਰੰਟਡ ਬੱਚੇ ਭਰਾ ਦੀ 1100 ਰੁਪਏ ਪਰ 16 ਬੱਚੇ ਭਰਾ ਦੀ। ਲੋਕੇਸ਼ਨ ਕਸੂਰ ਕਾਰਗੋਵਾਲ ਪਾਕਿਸਤਾਨ। ਰੇਟ ਭਰਾ ਦੀ ਬਿਲਕੁਲ ਮੁਨਾਸਿਬ 1100 ਰੁਪਏ ਪਰ ਕਾਰਗੋਵਾਲ ਪਾਕਿਸਤਾਨ। ਨੌ ਭਰਾ ਦੀ ਸ਼ੌਪ ਕਰ ਲਓ। ਜੈਸ ਕਿਸੇ ਭਰਾ ਦੀ ਸਮਝ ਚਾਹੁੰਦੇ ਹੋ ਵੀ ਰਾਬਤਾ ਕਰਨਾ।